ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ ਮੇਰਾ ਨਾਮ ਹਰਵਿੰਦਰ ਸਹਿਰ ਲਹਿਰਾ ਗਾਗਾ। ਦੋਸਤੋ ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਲੰਗੋਵਾਲ ਦੇ ਵਿੱਚ, ਜੋ ਕਿ ਅੱਜ ਤੋਂ 2 ਮਹੀਨੇ ਪਹਿਲਾਂ ਆਪਾਂ ਇੱਕ ਬਾਇਓਕਟ ਪਲੱਸ ਮੈਮ ਨੂੰ ਦੇ ਕੇ ਗਏ ਸੀ, ਜਿਨ੍ਹਾਂ ਦਾ ਨਾਮ ਬਲਜਿੰਦਰ ਕੌਰ ਹੈ ਜੀ। ਤੇ ਮੈਮ ਨੂੰ ਇਹ ਪ੍ਰੋਡਕਟ ਲੈਣ ਦੇ ਨਾਲ, ਬਾਇਓਕਟ ਪਲੱਸ ਲੈਣ ਦੇ ਨਾਲ ਕੀ ਬੈਨੀਫਿਟ ਹੋਏ ਨੇ, ਕੀ ਪ੍ਰੋਬਲਮਾਂ ਸੀ, ਮੈਮ ਆਪਣੀ ਜ਼ੁਬਾਨੀ ਦੱਸਣਗੇ। ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਮੈਮ। ਤੁਹਾਨੂੰ ਕੀ ਸਮੱਸਿਆ ਸੀ ਜੀ? ਮੈਨੂੰ ਖੰਘ ਦੀ ਪ੍ਰੋਬਲਮ ਸੀ, ਬੜੀ ਜਿਹੀ ਖੰਘ ਤੋਂ ਸਾਹ ਵੱਧ ਗਿਆ ਸੀ ਜੀ। ਖੰਘ ਦੀ ਪ੍ਰੋਬਲਮ ਸੀ ਜੀ? ਖੰਘ ਦੀ ਪ੍ਰੋਬਲਮ ਰੇਸ਼ੇ ਦੀ ਸੀ। ਰੇਸ਼ੇ ਦੀ ਪ੍ਰੋਬਲਮ ਸੀ। ਕਿੰਨੇ ਸਮੇਂ ਤੋਂ ਸੀ? ਹੈਗੀ ਸੀ 8-9 ਸਾਲ ਦੀ। 8-9 ਸਾਲਾਂ ਤੋਂ ਜੀ। ਤੇ ਦਵਾਈਆਂ ਵੀ ਬਹੁਤ ਲਈਆਂ? ਦਵਾਈਆਂ ਵੀ ਜੀ ਬਹੁਤ ਲਈਆਂ। ਕਿੱਥੋਂ ਖਾਧੀ ਜੀ ਦਵਾਈ ਆਪਾਂ? ਦਵਾਈ ਜੀ ਮੈਂ ਇੱਥੋਂ ਲੌਂਗੋਵਾਲ ਤੋਂ ਵੀ ਖਾਧੀ ਹੈ, ਬੁਢਲਾਡੇ ਤੋਂ ਵੀ ਖਾ ਲਈ ਸੀ। ਜਿੱਥੇ ਵੀ ਮੈਨੂੰ ਕੋਈ ਦੱਸਦਾ ਇੱਧਰ ਬਣਾ 1.5 ਸਾਲ ਮੈਂ ਸੰਗਰੂਰ ਤੋਂ ਖਾ ਲਈ ਸੀ ਜੀ। ਤੇ ਕੋਈ ਫਰਕ ਨਹੀਂ ਪਿਆ ਕਿਤੇ? ਕੋਈ ਨਹੀਂ ਫਰਕ ਪਿਆ ਜੀ, ਜਿੰਨਾ ਚਿਰ ਖਾਂਦੀ ਰਹਿੰਦੀ ਵੀ ਠੀਕ ਰਹਿੰਦੀ, ਫਿਰ ਉਹ ਸਾਹ ਹੋ ਜਾਂਦਾ ਸੀ। ਉਵੇਂ ਜੁਕਰੀ ਫਿਰ ਸਾਹ ਹੋ ਜਾਂਦਾ ਸੀ ਕਾਫੀ? ਮੈਂ ਬਰਨਾਲੇ ਤੋਂ ਖਾਧੀ ਜੀ। ਬਰਨਾਲੇ ਤੋਂ ਕਾਫੀ ਮਤਲਬ ਪਰਿਵਾਰ ਪਰੇਸ਼ਾਨ ਸੀਗਾ। ਹਾਂਜੀ। ਤੇ ਹੁਣ ਮੈਮ ਤੁਸੀਂ ਆਹ ਪ੍ਰੋਡਕਟ ਜਿਹੜਾ ਬਾਇਓਕਟ ਪਲੱਸ ਆਪਣਾ ਕਿੰਨੇ ਸਮੇਂ ਤੋਂ ਵਰਤ ਰਹੇ ਹੋ ਜੀ? ਇਹ ਤਾਂ ਜੀ ਮੈਂ 2 ਮਹੀਨੇ ਦੀ ਵਰਤ 2 ਮਹੀਨਿਆਂ ਤੋਂ। ਆ ਦੂਜੀ ਸੀਸੀ ਦੂਜੀ ਬੋਟਲ ਹੈ ਜੀ। ਹੁਣ ਤੁਹਾਨੂੰ ਮੈਮ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ? ਵੀ ਬਹੁਤ ਠੀਕ ਹੈ ਜੀ, ਬਹੁਤ ਠੀਕ ਹੋ ਜੀ। ਤੇ ਹੁਣ ਖਾਂਸੀ ਜੀ? ਖਾਂਸੀ ਵੀ ਬਹੁਤ ਠੀਕ ਹੈ, ਸਾਹ ਦੀ ਪ੍ਰੋਬਲਮ ਵੀ ਬਹੁਤ ਠੀਕ ਹੈ। ਹੁਣ ਜੀ ਮਾੜਾ ਮੋਟਾ ਕੋਈ ਕਰਦਾ ਮਾੜਾ ਮੋਟਾ ਕਰਨਾ ਵੀ ਤਾਂ ਮਾੜਾ ਮੋਟਾ ਹੋ ਜਾਂਦੀ ਹੈ ਜੀ, ਹੁਣ ਨਹੀਂ ਬਾਹਰ ਹੀ ਨਾ ਖਾਂਦੇ ਸਾਡੇ ਨਾਲ ਸਾਹ ਹੋ ਜਾਂਦਾ, ਕੁਛ ਨਹੀਂ ਹੁੰਦਾ। ਹੁਣ ਬਿਲਕੁਲ ਪ੍ਰੋਪਰ ਠੀਕ ਮਾੜਾ ਮੋਟਾ ਨਿਕਲ ਜਾਂਦਾ। ਰੇਸ਼ਾ ਤਾਂ ਨਿਕਲੂਗਾ ਜੀ ਵੀ ਹੁਣ ਪ੍ਰੋਪਰ ਠੀਕ ਹੈ ਜੀ। ਹਾਂਜੀ ਬਹੁਤ ਠੀਕ। ਤੇ ਹੁਣ ਕਾਫੀ ਲੋਕਾਂ ਨੂੰ ਹੋਰ ਸਮੱਸਿਆਵਾਂ ਹੁੰਦੀਆਂ ਨੇ ਕਿ ਇਹ ਪ੍ਰੋਡਕਟ ਲੈਣਾ ਚਾਹੀਦਾ ਜੀ? ਹਾਂਜੀ ਲੈਣਾ ਚਾਹੀਦਾ ਜੀ। ਲੈਣਾ ਚਾਹੀਦਾ। ਕਿ ਤੁਹਾਡੇ ਤੋਂ ਮਤਲਬ ਕੋਈ ਝੂਠ ਤਾਂ ਨਹੀਂ ਬੁਲਵਾਇਆ ਜਾ ਰਿਹਾ ਜੀ? ਹਾਂਜੀ ਸੱਚਾਈ ਹੈ ਜੀ ਵੀ ਤੁਹਾਨੂੰ ਫਾਇਦਾ ਹੋਇਆ ਜੀ? ਹਾਂਜੀ। ਤੇ ਕਿਹੜਾ ਸ਼ਹਿਰ ਹੈ ਜੀ ਆਪਣਾ? ਲੰਗੋਵਾਲ ਲੰਗੋਵਾਲ, ਜ਼ਿਲ੍ਹਾ ਸੰਗਰੂਰ। ਜ਼ਿਲ੍ਹਾ ਸੰਗਰੂਰ। ਨਾਮ ਕੀ ਹੈ ਜੀ ਆਪਣਾ? ਮੇਰਾ ਪਰਵਿੰਦਰ ਕੌਰ। ਓਕੇ, ਥੈਂਕ ਯੂ।